ਇੱਕ ਫੋਨ ਦੇ ਵਿੱਚ ਦੋ ਵਟਸਐਪ ਕਿਸ ਤਰੀਕੇ ਨਾਲ ਆਪਾਂ ਚਲਾ ਸਕਦੇ ਹਾਂ, ਅੱਜ ਤੁਹਾਨੂੰ ਉਸੇ ਬਾਰੇ ਆਪਾਂ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਾਰੀ ਦੇਖਿਓ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਓ ਤੁਹਾਨੂੰ ਦੱਸੀਏ, ਸਭ ਤੋਂ ਪਹਿਲਾਂ ਆਪਾਂ ਪਲੇ ਸਟੋਰ ਖੋਲ੍ਹਾਂਗੇ ਜੀ। ਪਲੇ ਸਟੋਰ ਦੇ ਵਿੱਚ ਆਪਾਂ ਸਰਚ ਕਰਨਾ ਜੀ ਗੋ ਮਲਟੀਪਲ, ਜਿੱਦਾਂ ਮੈਂ ਲਿਖਿਆ ਵਾ ਉੱਪਰ, ਤੁਸੀਂ ਵੀ ਸੇਮ ਇਸੇ ਤਰ੍ਹਾਂ ਲਿਖਣਾ ਆ। ਇਸ ਤਰ੍ਹਾਂ ਦਾ ਆਜੂਗਾ ਜੀ, ਐੱਮ ਲਿਖੀ ਵੀ ਹੋਊਗੀ, 2017 ਗੋ ਮਲਟੀਪਲ। ਇਸ ਨੂੰ ਮੈਂ ਇੰਸਟਾਲ ਕਰ ਲਿਆ, ਤੁਸੀਂ ਕਰ ਲਿਓ। ਹੁਣ ਇਹਨੂੰ ਆਪਾਂ ਓਪਨ ਕਰਦੇ ਹਾਂ ਡਾਇਰੈਕਟ। ਓਪਨ ਕਰਨ ਤੋਂ ਬਾਅਦ ਇਸ ਤਰ੍ਹਾਂ ਦੀ ਆਪਸ਼ਨ ਆ ਗਈ, ਇਹਨੂੰ ਆਪਾਂ ਨੈਕਸਟ ਕਰਾਂਗੇ, ਸਾਈਡ ਨੂੰ ਸਵੈਪ ਕਰਾਂਗੇ, ਥੱਲੇ ਆਪਾਂ ਕਰਦੇ ਕੰਟੀਨਿਊ ਵਿਦ ਐਡਸ 'ਤੇ ਕਰ ਦੇਣਾ ਕਲਿੱਕ। ਇਹਨਾਂ ਦੇ ਵਿੱਚ ਆਪਾਂ ਕਿਸੇ 'ਤੇ ਵੀ ਕਲਿੱਕ ਕਰ ਸਕਦੇ, ਆਪਾਂ ਵਟਸਐਪ 'ਤੇ ਕਰਾਂਗੇ ਕਲਿੱਕ, ਥੱਲੇ ਅਨਲੇਬਲ ਕਰ ਦੇਣਾ ਹੈ। ਹੁਣ ਇਹ ਆਪਣਾ ਐਡ ਕਰ ਰਿਹਾ ਜੀ ਇਹਨੂੰ, ਆ ਤੁਸੀਂ ਦੇਖੋ ਵਟਸਐਪ ਇੱਕ ਐਡ ਹੋ ਗਿਆ ਆ ਐਕਸਟਰਾ, ਇੱਕ ਮੇਰੇ ਫੋਨ 'ਚ ਆਲਰੇਡੀ ਹੈਗਾ, ਇੱਕ ਇਹ ਇਸ ਐਪਲੀਕੇਸ਼ਨ ਦੇ ਜ਼ਰੀਏ ਹੋ ਗਿਆ। ਆਪਾਂ ਐਡ ਮੋਰ 'ਤੇ ਕਲਿੱਕ ਕਰਕੇ ਇੱਕ ਆਪਾਂ ਫੇਸਬੁੱਕ ਐਕਸਟਰਾ ਭਰ ਸਕਦੇ ਹਾਂ, ਮੈਸੇਂਜਰ, ਇੰਸਟਾਗ੍ਰਾਮ, ਸਨੈਪਚੈਟ, ਯੂਟਿਊਬ, ਟਵਿੱਟਰ, ਜੀਮੇਲ, ਕੁਛ ਵੀ ਆਪਾਂ ਇਹਦੇ ਵਿੱਚ ਆਪਾਂ ਐਕਸਟਰਾ ਕਰ ਸਕਦੇ ਹਾਂ। ਗੋ ਮਲਟੀਪਲ ਦਾ ਮਤਲਬ ਇਹ ਹੈ ਕਿ ਬਹੁਤ ਕੁਛ ਆਪਾਂ ਇਹਦੇ ਵਿੱਚ, ਆਪਾਂ ਫੇਸਬੁੱਕ ਵੀ ਇੱਕ ਐਡ ਕਰ ਲੈਂਦੇ ਹਾਂ। ਆਹ ਦੇਖੋ ਜੀ, ਇੱਕ ਆਪਾਂ ਇਹਦੇ ਵਿੱਚ ਕਰ ਲੈਂਦੇ ਹਾਂ ਇੰਸਟਾਗ੍ਰਾਮ ਐਡ। ਹੁਣ ਤੁਹਾਨੂੰ ਮੈਂ ਵਟਸਐਪ ਖੋਲ੍ਹ ਕੇ ਦਿਖਾਉਣਾ, ਯਾਦ ਰਹੇ ਇਹ ਐਪਲੀਕੇਸ਼ਨ ਇੰਸਟਾਲ ਤੁਸੀਂ ਕਰ ਲਿਓ, ਉਦੋਂ ਬਾਅਦ ਜਿਹੜਾ ਵੀ ਤੁਸੀਂ ਨੰਬਰ 'ਤੇ ਵਟਸਐਪ ਚਲਾਉਣਾ ਆ ਉਹਦੇ ਉੱਤੇ ਇੱਕ ਕੋਡ ਆਊਗਾ, ਤੁਹਾਨੂੰ ਉਹ ਜ਼ਰੂਰ ਭਰਨਾ ਪੈਣਾ ਆ। ਇੱਥੇ ਫੋਨ ਨੰਬਰ, ਜਿਹੜਾ ਵੀ ਤੁਸੀਂ ਵਟਸਐਪ ਚਲਾਉਣਾ ਚਾਹੁੰਦੇ ਹੋ, ਉਸ ਤੋਂ ਬਾਅਦ ਨੈਕਸਟ ਕਰਨ ਤੋਂ ਬਾਅਦ ਤੁਹਾਨੂੰ ਕੋਡ ਆਊਗਾ ਤੁਹਾਡੇ ਨੰਬਰ ਦੇ ਉੱਤੇ, ਉਹ ਤੁਹਾਨੂੰ ਭਰਨਾ ਪੈਣਾ ਆ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਜਿੱਦਾਂ ਵਟਸਐਪ ਚੱਲਦਾ ਆ, ਠੀਕ ਹੈ ਜੀ। ਇੱਥੇ ਕਾਲਿੰਗ ਵੀ ਹੁੰਦੀ ਆ, ਵਧੀਆ ਇਹਦੀ ਕੁਆਲਿਟੀ ਵਧੀਆ ਆ, ਵਧੀਆ ਰਿਜ਼ਲਟ, ਵਧੀਆ ਲੋਕ ਇਸਤੇਮਾਲ ਕਰ ਰਹੇ ਆ, ਵਧੀਆ ਰਿਵਿਊ। ਉਹ ਇਸ ਤਰ੍ਹਾਂ ਹੀ ਫੇਸਬੁੱਕ 'ਤੇ ਆਪਾਂ ਇੱਕ ਹੋਰ ਆਪਣੀ ਜੇਕਰ ਆਈ ਡੀ ਹੈ ਤਾਂ ਆਪਾਂ ਇਸ ਐਪਲੀਕੇਸ਼ਨ ਦੇ ਜ਼ਰੀਏ ਖੋਲ੍ਹ ਸਕਦੇ ਹਾਂ, ਸੇਮ ਹੀ ਆ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਜੇਕਰ ਘਟੀਆ ਲੱਗੇ ਤਾਂ ਡਿਸਲਾਈਕ ਕਰ ਦਿਓ। ਪਰ ਕਿਸੇ ਵੀਰ ਨੇ ਗਾਲੀ ਗਲੋਚ ਨਹੀਂ ਕਰਨਾ, ਕਿਉਂਕਿ ਬਹੁਤ ਸਾਰੇ ਵੀਰਾਂ ਦੀਆਂ ਫੇਕ ਆਈਡੀਆਂ ਬਣਾਈਆਂ ਨੇ ਅਤੇ ਕਮੈਂਟਾਂ ਦੇ ਵਿੱਚ ਗਾਲ ਕੱਢਦੇ ਨੇ, ਚੰਗੀ ਗੱਲ ਨਹੀਂ ਹੈਗੀ। ਵੀਡੀਓ ਮਾੜੀ ਲੱਗਦੀ ਹੈ ਡਿਸਲਾਈਕ ਕਰ ਸਕਦੇ ਹੋ ਤੁਸੀਂ, ਕੋਈ ਇਤਰਾਜ਼ ਨਹੀਂ ਗਾ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਜ਼ਰੂਰ ਹੌਸਲਾ ਅਫਜਾਈ ਕਰਿਆ ਕਰੋ। ਹੁਣ ਆਪਾਂ ਇਹਨੂੰ ਚਾਹੁੰਦੇ ਹਾਂ ਕਿ ਆਪਾਂ ਨੂੰ ਵਾਰ ਵਾਰ ਐਪਲੀਕੇਸ਼ਨ ਖੋਲ੍ਹਣ ਨਾਲ ਆਪਾਂ ਇਸ ਐਪਲੀਕੇਸ਼ਨ 'ਤੇ ਪ੍ਰੈਸ ਕਰਾਂਗੇ ਨਾ, ਜਦੋਂ ਐਡ ਟੂ ਸ਼ਾਰਟਕੱਟ ਟੂ ਡਿਸਕਟੋਪ, ਇਸ 'ਤੇ ਕਰਦੇ ਹਾਂ ਡਿਸਕਟੋਪ 'ਤੇ। ਇਹਦਾ ਮਤਲਬ ਇਹ ਹੈ ਕਿ ਜਿਹੜੀ ਇਹ ਐਪਲੀਕੇਸ਼ਨ ਆ ਇਹ ਜੀ, ਕਿਤੇ ਤਾਂ ਮੈਂ ਆਹ ਐਪਲੀਕੇਸ਼ਨ ਖੋਲ੍ਹਣੀ ਸੀ ਗੋ ਮਲਟੀਪਲ, ਇਹਦੇ ਵਿੱਚੋਂ ਮੈਨੂੰ ਮਿਲਣੀ ਸੀ। ਹੁਣ ਜਿਹੜੀ ਇਹ ਐਪਲੀਕੇਸ਼ਨ ਆ, ਆ ਤੁਸੀਂ ਦੇਖੋ ਆ ਪਿਆ ਜੀ, ਬਾਹਰ ਪਿਆ ਵਟਸਐਪ, ਆ ਫੇਸਬੁੱਕ ਬਾਹਰ ਪਈ ਹੈ, ਆ ਇੰਸਟਾਗ੍ਰਾਮ ਬਾਹਰ ਪਿਆ ਹੈ ਇਸ ਐਪਲੀਕੇਸ਼ਨ ਤੋਂ, ਠੀਕ ਹੈ ਜੀ। ਆਪਾਂ ਇਸੇ ਤਰੀਕੇ ਨਾਲ ਆਪਣੇ ਫੋਨ ਦੇ ਵਿੱਚ ਦੋ ਵਟਸਐਪ, ਦੋ ਫੇਸਬੁੱਕ, ਦੋ ਇੰਸਟਾਗ੍ਰਾਮ, ਦੋ ਸਨੈਪਚੈਟ, ਹੋਰ ਵੀ ਬਹੁਤ ਕੁਛ ਆਪਾਂ ਤੁਸੀਂ ਐਪਲੀਕੇਸ਼ਨ ਇੰਸਟਾਲ ਕਰੋ, ਇੰਜੋਏ ਕਰੋ। ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਪਲੀਜ਼ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਓ, ਗੁੱਡ ਬੈਡ ਜੋ ਵੀ ਤੁਹਾਨੂੰ ਠੀਕ ਲੱਗਦਾ ਹੈ ਜ਼ਰੂਰ ਆਪਣੇ ਵਿਚਾਰ ਦਿਓ। ਉਮੀਦ ਕਰਦਾ ਇਹ ਵੀਡੀਓ ਪਸੰਦ ਆਈ ਹੋਊਗੀ ਅਤੇ ਅੱਗੇ ਤੋਂ ਵੀਡੀਓ ਦੇਖਣ ਵਾਸਤੇ ਪਲੀਜ਼ ਸਬਸਕ੍ਰਾਈਬ ਦੇ ਬਟਨ ਦੇ ਨਾਲ ਘੰਟੀ ਉਸ 'ਤੇ ਜ਼ਰੂਰ ਕਲਿੱਕ ਕਰ ਲਿਓ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਛੋਟੀ ਜਿਹੀ ਬੇਨਤੀ ਆ, ਲਾਲ ਰੰਗ ਦੇ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡਾ ਆਪਣਾ ਚੈਨਲ ਪੰਜਾਬੀ ਪੈਰਸ ਤੋਂ, ਨਾਲ ਨਿੱਕੀ ਜਿਹੀ ਘੰਟੀ 'ਤੇ ਕਲਿੱਕ ਕਰ ਦਿਓ ਜੀ। ਧੰਨਵਾਦ।